हाँ जी स्टूडेंट्स वेलकम कर दें थोड़ा तूर स्टडी क्लास यूट्यूब चैनल दे विच। इस वीडियो दे विच स्टूडेंट्स आपां बीए सेमेस्टर सैकेंड दे लई बीए सेमेस्टर सैकेंड पोलिटिकल साइंस पोल साइंस सबजैक्ट दे इंपॉर्टेंट क्वेश्चन आंसर लैके आए हैं। इस वीडियो दे विच देखांगे स्टूडेंट्स आपां इंपॉर्टेंट लोंग क्वेश्चन जिहड़े बार बार रिपीट होए हुए ने। ठीक है, सब तो पहला मैं तुहानूं एग्जाम का पैटर्न दस दी हां किवें रहेगा ते की सिलेबस है। हाँ जी, जिहड़े बच्चे रैगूलर ने उहनां दा एग्जाम होना जिहड़े कि 70 मार्क्स का, तो जिहड़े प्राइवेट ने उन्हां दा 100 मार्क्स का। तो तुहानू पार्ट ए पार्ट बी तुहाडे पार्ट ए एंड बी बने हुए ने। पार्ट ए दे विचों भी तुहानू चार क्वेश्चन आने ने, पार्ट बी दे विचों भी चार आने ने। यू कैन अटैम्प्ट एनी टू, यू कैन अटैम्प्ट एनी टू। तुसीं कोई दो दो क्वेश्चन करने ने, पार्ट ए दे विचों भी दो ते पार्ट बी दे विचों भी दो, बाकी तुहाडे शॉर्ट क्वेश्चन होणगे। तो जिहड़े बच्चे ने रैगूलर उन्हां दे तां 10.5 अंकां दा लोंग क्वेश्चन एक होगा, तो जिहड़े प्राइवेट वाले ने उन्हां दा जिहड़े कि लोंग क्वेश्चन आ वह होगा 14.5 अंकों का। ठीक है, तो उस तो बाद सैक्शन सी दे विच शॉर्ट क्वेश्चन आउणगे 14 क्वेश्चन आउणगे। जिहड़े रैगूलर बच्चे ने उन्होंने 14 क्वेश्चन 2-2 मार्क्स के होणगे, तो जिहड़े रैगूलर वाले बच्चे ने उन्होंने 14 क्वेश्चन है जिहड़े कि होणगे तो 14 है, बट ये होणगे 3-3 अंकों के, उन्होंने होणगे 42 मार्क्स के। सो आपां हुण देखदे आं इह तुहाडा इंग्लिश दे विच सिलेबस, हुण पंजाबी दे विच मैं तुहानूं दसदी आं। पंजाबी दे विच चैप्टर 1 तों लैके 4 तक समाजिक परिवर्तन, समाजिक परिवर्तन नूं तब्दीली भी कहा जा सकदा, राजनीतिक प्रणाली इह वाला। ठीक है, अधिकार कर्तव्य समाजिक परिवर्तन इह सैक्शन ए दे विच नहीं, तुसीं कोई एक चैप्टर छड्ड भी सकदे हो आराम नाल, ईजीली तुसीं एक चैप्टर छड्ड सकदे हो, दो भी छड्ड सकदे हो, बट तुसीं एक छड्ड सकदे हो। ठीक है, क्योंकि कई बार एक चो दो क्वेश्चनस हो भी सकदा आ भी जाण। ठीक है, नहीं भी आउंदे नहीं कि एक चो सारे चैप्टर च एक क्वेश्चन जाऊगा। सो जिहड़े चैप्टर नूं तुसीं छड्ड रहे हो लोंग लई उहदे शॉर्ट जरूर करने ने, आपां शॉर्ट सारे करांगे। तुहानूं इही दसूंगी कि किहड़े किहड़े ईयर च आए हुए ने शॉर्ट। स्वतंत्रता समानता न्याय लोकतंत्र लोकतंत्र दे सिधांत इह सैक्शन बी दे विच। हुण आपां इंपोर्टेंट क्वेश्चनस देखदे हां स्टूडेंट्स, वीडियो नूं वध तों वध शेयर करना। इह जिहड़े क्वेश्चनस ने ਇਹ ਕੁਸ਼ਨ ਪ੍ਰੀਵੀਅਸ ਜਿਹੜੇ ਇਗਜ਼ਾਮਾਂ ਦੇ ਵਿੱਚ ਆਏ ਹੋਏ ਨੇ ਉਹ ਸਾਰੇ ਕੁਸ਼ਨ ਮੈਂ ਇਕੱਠੇ ਇੱਕ ਜਗ੍ਹਾ 'ਤੇ ਲਿਖ ਲਏ। ਫਸਟ ਚੈਪਟਰ ਰਾਜਨੀਤਿਕ ਪ੍ਰਣਾਲੀ ਦਾ ਅਰਥ, ਵਿਸ਼ੇਸ਼ਤਾਵਾਂ ਅਤੇ ਕਾਰਜ ਦੇ ਵਿੱਚੋਂ ਰਾਜਨੀਤਿਕ ਪ੍ਰਣਾਲੀ ਦੀ ਪਰਿਭਾਸ਼ਾ ਦਿਓ। ਪਰਿਭਾਸ਼ਾ ਹਰ ਚੈਪਟਰ 'ਚ ਤੁਸੀਂ ਕਰਨੀ ਹੀ ਕਰਨੀ, ਕਿਸੇ ਵੀ ਜਿਹੜੇ ਵੀ ਤੁਹਾਨੂੰ ਰਾਈਟਰ ਦੀ ਪਰਿਭਾਸ਼ਾ ਸੌਖੀ ਲੱਗਦੀ ਹੈ, ਠੀਕ ਆ, ਉਹ ਤੁਸੀਂ ਕਿਸੇ ਵੀ ਦੋ ਰਾਈਟਰਾਂ ਦੀ ਕਰ ਸਕਦੇ ਹੋ। ਮਤਲਬ ਕਿ ਹਰ ਚੈਪਟਰ 'ਚ ਪਰਿਭਾਸ਼ਾ ਕਰਨੀ ਹੈ, ਰਾਜਨੀਤਿਕ ਪ੍ਰਣਾਲੀ ਦੀ ਪਰਿਭਾਸ਼ਾ ਦਿਓ, ਇਹਦੀਆਂ ਮੁੱਖ ਵਿਸ਼ੇਸ਼ਤਾਵਾਂ ਦੀ ਵਿਆਖਿਆ ਕਰੋ। ਸੈਕਿੰਡ ਕੁਸ਼ਚਨ, ਰਾਜਨੀਤਿਕ ਪ੍ਰਣਾਲੀ ਦੀ ਪਰਿਭਾਸ਼ਾ ਦਿਓ, ਇਹਦੇ ਕਾਰਜ, ਕਾਰਜ ਨੂੰ ਕੰਮ ਵੀ ਲਿਖ ਸਕਦੇ ਨੇ, ਕਾਰਜਾਂ ਨੂੰ ਕੰਮ ਵੀ ਲਿਖਿਆ ਜਾ ਸਕਦਾ, ਕੰਮ ਕਾਰਜ ਕੀ ਭੂਮਿਕਾ। ਠੀਕ ਹੈ, ਭੂਮਿਕਾ ਦੇ ਵਿੱਚ ਵੀ ਕੰਮ ਆਉਣਗੇ, ਕੀ ਭੂਮਿਕਾ ਨਿਭਾਉਂਦਾ ਇਹ, ਕੀ ਕਾਰਜ ਕਰਦਾ, ਕੀ ਕੰਮ ਕਰਦਾ। ਅੱਗੇ ਰਾਜਨੀਤਿਕ ਆਲਮੰਡ ਅਨੁਸਾਰ ਰਾਜਨੀਤਿਕ ਪ੍ਰਣਾਲੀ ਦੇ ਕਾਰਜ ਕਿਹੜੇ ਕਿਹੜੇ ਨੇ, ਅਤੇ ਰਾਜਨੀਤਿਕ ਪ੍ਰਣਾਲੀ ਦੀ ਪਰਿਭਾਸ਼ਾ ਦਿਓ, ਆਲਮੰਡ ਅਨੁਸਾਰ ਰਾਜਨੀਤਿਕ ਪ੍ਰਣਾਲੀ ਦੇ ਇਨਪੁੱਟ ਅਤੇ ਆਊਟਪੁੱਟ। ਠੀਕ ਹੈ, ਨਿਵੇਸ਼ ਅਤੇ ਨਿਕਾਸ਼ ਵਾਲਾ ਉਹ ਕਾਰਜਾਂ 'ਤੇ ਵਿਆਖਿਆ ਕਰੋ, ਅਤੇ ਰਾਜ ਅਤੇ ਰਾਜਨੀਤਿਕ ਪ੍ਰਣਾਲੀ ਵਿੱਚ ਅੰਤਰ। ਅਗਲਾ ਕੁਸ਼ਚਨ ਹੈ ਰਾਜ ਅਤੇ ਰਾਜਨੀਤਿਕ ਪ੍ਰਣਾਲੀ ਵਿੱਚ ਅੰਤਰ। ਠੀਕ ਹੈ, ਇਹ ਸੀ ਫਸਟ ਚੈਪਟਰ ਦੇ ਵਿੱਚੋਂ। ਹੁਣ ਸੈਕਿੰਡ ਦੇ ਵਿੱਚੋਂ ਅਧਿਕਾਰ ਅਰਥ ਪਰਿਭਾਸ਼ਾ ਵਾਲੇ ਚੈਪਟਰ 'ਚੋਂ ਅਧਿਕਾਰਾਂ ਤੋਂ ਕੀ ਭਾਵ ਆ, ਇਸ ਦੀਆਂ ਵੱਖ ਵੱਖ ਕਿਸਮਾਂ, ਅਧਿਕਾਰਾਂ ਦੀਆਂ ਵੱਖ ਵੱਖ ਕਿਸਮਾਂ ਦੇਣੀਆਂ ਨੇ, ਅਧਿਕਾਰਾਂ ਦੀ ਪਰਿਭਾਸ਼ਾ ਦਿਓ, ਇਸ ਦੀਆਂ ਮੁੱਖ ਵਿਸ਼ੇਸ਼ਤਾਵਾਂ ਦੱਸੋ, ਅਤੇ ਲੋਕਤੰਤਰੀ ਰਾਜ ਵਿੱਚ ਨਾਗਰਿਕਤਾ ਨੂੰ ਪ੍ਰਾਪਤ ਨਾਗਰਿਕ ਰਾਜਨੀਤਿਕ ਆਰਥਿਕ ਅਧਿਕਾਰਾਂ ਦੀ ਚਰਚਾ ਕਰੋ। ਇੱਥੇ ਮਤਲਬ ਕਿ ਅਲੱਗ ਅਲੱਗ ਪੁੱਛ ਲਏ, ਜਦੋਂ ਤੁਸੀਂ ਵੱਖ ਵੱਖ ਕਿਸਮਾਂ ਦੇ ਕੋਲੇ 'ਚੋਂ ਸਾਰੇ ਇਕੱਠੇ ਆ ਜਾਣਗੇ। ਠੀਕ ਹੈ, ਦੈਨ ਕਰਤੱਵ ਵਾਲੇ ਚੈਪਟਰ ਦੇ ਵਿੱਚੋਂ ਕਰਤੱਵ ਤੋਂ ਤੁਹਾਡਾ ਕੀ ਭਾਵ ਹੈ, ਇਸ ਦੀਆਂ ਵੱਖ ਵੱਖ ਕਿਸਮਾਂ ਦੀ ਵਿਆਖਿਆ ਕਰੋ। ਅਧਿਕਾਰ ਅਤੇ ਕਰਤੱਵ ਇੱਕੋ ਹੀ ਸਿੱਕੇ ਦੇ ਦੋ ਪਾਸੇ ਹਨ, ਇਸ ਦੇ ਕਥਨ ਦੀ ਵਿਆਖਿਆ ਕਰੋ। ਇਸ ਤੋਂ ਇਲਾਵਾ ਅਧਿਕਾਰ ਅਤੇ ਕਰਤੱਵ ਸਹਿ ਸੰਬੰਧਿਤ ਨੇ, ਇਹਨਾਂ 'ਚ ਆਪਸੀ ਚਰਚਾ ਕਰਨੀ, ਉਹੀ ਵੀ ਇੱਕੋ ਸਿੱਕੇ ਦੇ ਦੋ ਪਾਸੇ ਨੇ, ਉਹੀ ਸੇਮ ਚੀਜ਼ ਆਜੂਗੀ। ਅਤੇ ਅਧਿਕਾਰਾਂ ਦਾ ਭਾਵ ਕਰਤੱਵ ਹੈ, ਵਿਆਖਿਆ ਕਰੋ। ਅਧਿਕਾਰ ਕਰਤੱਵ ਦੀ ਪਰਿਭਾਸ਼ਾ ਦਿਓ, ਨੈਤਿਕ ਕਰਤੱਵ ਅਤੇ ਕਾਨੂੰਨੀ ਕਰਤੱਵ ਦੀ ਵਿਆਖਿਆ ਕਰਨੀ ਹੈ। ਅਧਿਕਾਰਾਂ ਤੋਂ ਕੀ ਭਾਵ ਇਹਦੀਆਂ ਕਿਸਮਾਂ, ਜਦੋਂ ਕਿਸਮਾਂ ਕਰੋਗੇ ਤਾਂ ਇਹਦੇ ਵਿੱਚ ਆ ਜਾਣਗੇ, ਨੈਤਿਕ ਕਾਨੂੰਨੀ ਸਾਰੇ ਆ ਜਾਣਗੇ, ਉਹ ਵਿੱਚ ਸਭ ਕੰਪਲੀਟ ਹੋ ਜੂਗਾ। ਅਧਿਕਾਰਾਂ ਦੀ ਪਰਿਭਾਸ਼ਾ, ਇਸ ਦੀਆਂ ਕਿਸਮਾਂ, ਅਤੇ ਅਧਿਕਾਰਾਂ ਦੀ ਪਰਿਭਾਸ਼ਾ, ਇਸ ਦੀਆਂ ਮਹੱਤਵਪੂਰਨ ਵਿਸ਼ੇਸ਼ਤਾਵਾਂ। ਸਮਾਜਿਕ ਪਰਿਵਰਤਨ, ਜਿਹਨੂੰ ਸਮਾਜਿਕ ਤਬਦੀਲੀ ਵੀ ਕਿਹਾ ਜਾਂਦਾ, ਅਤੇ ਸਮਾਜਿਕ ਪਰਿਵਰਤਨ ਜਾਂ ਤਬਦੀਲੀ ਤੋਂ ਤੁਸੀਂ ਕੀ ਭਾਵ ਲੈਂਦੇ ਹੋ, ਸਮਾਜਿਕ ਪਰਿਵਰਤਨ ਦੇ ਲੱਛਣ ਕੀ ਨੇ, ਵਿਸ਼ੇਸ਼ਤਾਵਾਂ ਕੀ ਨੇ। ਵਿਸ਼ੇਸ਼ਤਾਵਾਂ ਲੱਛਣ ਇੱਕੋ ਗੱਲ ਹੋ ਗਈ, ਲੱਛਣ ਵਿਸ਼ੇਸ਼ਤਾਵਾਂ ਇੱਕੋ ਗੱਲ ਹੋ ਗਈ, ਕੀ ਵਿਲੱਖਣਤਾਵਾਂ ਨੇ। ਠੀਕ ਹੈ, ਇਸ ਦੀਆਂ ਕਿਸਮਾਂ ਦੀ ਚਰਚਾ ਕਰਨੀ ਹੈ। ਇਹਦੀ ਕਿਸਮਾਂ ਦੀ ਇਹ ਕੁਸ਼ਚਨ ਆਇਆ ਹੋਇਆ, ਕਿਸਮਾਂ ਵਾਲਾ 2022 ਦੇ ਵਿੱਚ ਆਇਆ ਹੋਇਆ। ਦੈਨ ਉਸ ਤੋਂ ਬਾਅਦ ਅਗਲਾ ਆਪਣਾ ਪਾਰਟ ਬੀ ਦੇ ਵਿੱਚ ਕੁਸ਼ਚਨ ਬਣਦੇ ਨੇ, ਫਿਫਥ ਚੈਪਟਰ ਦੇ ਵਿੱਚ ਸੁਤੰਤਰਤਾ ਵਾਲੇ 'ਚੋਂ। ਸੁਤੰਤਰਤਾ ਦੇ ਅਰਥ ਦੀ ਵਿਆਖਿਆ ਕਰੋ, ਇਸ ਦੀਆਂ ਵੱਖ ਵੱਖ ਕਿਸਮਾਂ, ਸੁਤੰਤਰਤਾ ਤੋਂ ਕੀ ਭਾਵ ਆ, ਸੁਤੰਤਰਤਾ ਦੇ ਭਿੰਨ ਭਿੰਨ ਰੂਪਾਂ ਦੀ ਵਿਆਖਿਆ, ਰੂਪ ਉਹੀ ਆ ਗਏ, ਕਿਸਮਾਂ ਹੀ।
ਠੀਕ ਆ ਸੁਤੰਤਰਤਾ ਦੀ ਪਰਿਭਾਸ਼ਾ ਦੇ ਇਸਦੇ ਭਿੰਨ ਭਿੰਨ ਸੁਰੱਖਿਆਵਾਂ ਦੀ ਚਰਚਾ ਕਰੋ। ਸਕਾਰਾਤਮਕ ਸੁਤੰਤਰਤਾ ਦੀ ਪਰਿਭਾਸ਼ਾ ਦੇ ਨਕਾਰਾਤਮਕ ਸੁਤੰਤਰਤਾ ਦੀ ਧਾਰਨਾ ਦਾ ਆਲੋਚਨਾਤਮਕ ਮੁਲਾਂਕਣ ਕਰੋ। ਇੱਕ ਹੈ ਸਕਾਰਾਤਮਕ ਸੁਤੰਤਰਤਾ ਤੋਂ ਕੀ ਭਾਵ ਆ, ਇਸ ਦੀਆਂ ਵਿਸ਼ੇਸ਼ਤਾਵਾਂ, ਇਹ 2019 ਦੇ ਵਿੱਚ ਆਇਆ ਹੋਇਆ ਅਤੇ ਆਪਾਂ ਨਕਾਰਾਤਮਕ ਸੁਤੰਤਰਤਾ ਵਾਲਾ ਕਰ ਲਿਆ, ਇਹਦੇ ਕਿਸਮਾਂ ਵੀ ਆਪਾਂ ਨੇ ਕੁਐਸਚਨ ਪੜ੍ਹ ਲਿਆ। ਅਤੇ ਆਧੁਨਿਕ ਰਾਜ ਵਿੱਚ ਸੁਤੰਤਰਤਾ ਦੀ ਰੱਖਿਆ ਕਿਸ ਤਰ੍ਹਾਂ ਕੀਤੀ ਜਾ ਸਕਦੀ ਆ, 11 ਅਤੇ 17 ਦੇ ਵਿੱਚ ਆਇਆ ਹੋਇਆ, ਅਤੇ 2021 ਦੇ ਵਿੱਚ ਅਤੇ 2018 ਦੇ ਵਿੱਚ ਸੁਤੰਤਰ ਪ੍ਰਭਾਸ਼ਾ ਨੇ ਭਿੰਨ ਭਿੰਨ ਸੁਰੱਖਿਆ ਹੋਏ ਆਪਣਾ ਕੁਐਸਚਨ ਡਿਸਕਸ ਕਰ ਲਿਆ। ਹਰ ਵੇਲੇ ਦੀ ਚੌਕਸੀ ਸੁਤੰਤਰਤਾ ਦੀ ਕੀਮਤ ਹੈ, ਲਾਸ ਕਿਦ ਅਨੁਸਾਰ ਇਸ ਕਥਨ ਦੀ ਰੋਸ਼ਨੀ ਵਿੱਚ ਆਜ਼ਾਦੀ ਦੇ ਵਿਭਿੰਨ ਸੁਰੱਖਿਆ ਪ੍ਰਬੰਧਾਂ ਬਾਰੇ ਚਰਚਾ ਕਰਨੀ ਆ। ਅਤੇ ਆਧੁਨਿਕ ਰਾਜ ਵਿੱਚ ਸੁਤੰਤਰਤਾ ਦੀ, ਇਹ ਵੀ ਆਪਣਾ ਹੋ ਗਿਆ, ਠੀਕ ਹੈ। ਅੱਗੇ ਸਮਾਨਤਾ ਵਾਲਾ, ਸੁਤੰਤਰਤਾ ਦੇ ਸਮਾਨਤਾ ਦੀ ਪਰਿਭਾਸ਼ਾ ਦਿਓ। ਸੁਤੰਤਰਤਾ ਦੇ ਸਮਾਨਤਾ ਵਿਚਲੇ ਸੰਬੰਧਾਂ ਦੀ ਵਿਆਖਿਆ ਕਰੋ। ਸੈਕਿੰਡ, ਸਮਾਨਤਾ ਦੇ ਕਾਨੂੰਨੀ, ਰਾਜਨੀਤਿਕ, ਆਰਥਿਕ ਅਤੇ ਸਮਾਜਿਕ ਪੱਖਾਂ ਦੀ ਚਰਚਾ ਕਰਨੀ ਹੈ। ਆਰਥਿਕ ਸਮਾਨਤਾ ਤੋਂ ਬਿਨਾਂ ਰਾਜਨੀਤਿਕ ਸੁਤੰਤਰਤਾ ਇੱਕ ਢੌਂਗ ਹੈ, ਇਸ ਕਥਨ ਦੀ ਵਿਆਖਿਆ ਕਰਨੀ ਹੈ। ਸਮਾਨਤਾ ਤੋਂ ਕੀ ਭਾਵ ਹੈ, ਇਸ ਦੀਆਂ ਕਿਸਮਾਂ ਅਤੇ ਕਿਸ ਦੀਆਂ ਵਿਸ਼ੇਸ਼ਤਾਵਾਂ। ਸਮਾਜਿਕ ਸੁਤੰਤਰਤਾ ਤੋਂ ਤੁਹਾਡਾ ਕੀ ਭਾਵ ਹੈ, ਇਸ ਦੀਆਂ ਸਮਾਜਿਕ ਸਮਾਨਤਾ ਦੀ ਵਿਸ਼ੇਸ਼ਤਾਵਾਂ, ਇਹ 2019 ਦੇ ਵਿੱਚ ਆਇਆ ਹੋਇਆ। ਮਤਲਬ ਕਿ ਵਿਸ਼ੇਸ਼ਤਾਵਾਂ ਪਰਿਭਾਸ਼ਾਵਾਂ ਹਰ ਚੈਪਟਰ ਦੀ ਤੁਸੀਂ ਕਰ ਲਿਓ, ਅਤੇ ਕਿਸਮਾਂ, ਵਿਸ਼ੇਸ਼ਤਾਵਾਂ ਪਰਿਭਾਸ਼ਾਵਾਂ ਅਤੇ ਕਿਸਮਾਂ ਹਰ ਚੈਪਟਰ ਦੀਆਂ ਕਰਨੀਆਂ ਨੇ, ਅਤੇ ਇੱਥੇ ਵੀ ਕਿਸਮਾਂ ਪੁੱਛਿਆ ਹੋਇਆ 2022 ਦੇ ਵਿੱਚ। ਸਮਾਨਤਾ ਤੋਂ ਬਿਨਾਂ ਸੁਤੰਤਰਤਾ ਕੋਰੀ ਕਲਪਨਾ, ਇਸ ਕੀ ਤੁਸੀਂ ਇਸ ਵਿਚਾਰ ਨਾਲ ਸਹਿਮਤ ਹੋ, ਜੇ ਹਾਂ ਤਾਂ ਸਪੱਸ਼ਟ ਕਰੋ, ਠੀਕ ਹੈ, ਇਹ ਵਾਲਾ ਕੁਐਸਚਨ। ਅਗਲਾ ਚੈਪਟਰ ਨੰਬਰ 7, ਨਿਆਂ ਵਾਲਾ, ਨਿਆਂ ਦੀ ਧਾਰਨਾ ਤੋਂ ਕੀ ਭਾਵ ਹੈ, ਨਿਆਂ ਦੇ ਵੱਖ ਵੱਖ ਪੱਖ ਦੱਸਣੇ ਨੇ, ਹੁਣ ਵੱਖ ਵੱਖ ਪੱਖਾਂ ਦੇ ਵਿੱਚ ਹੀ ਆ ਜਾਣਗੇ, ਇਹਦਾ ਸਮਾਜਿਕ, ਆਰਥਿਕ, ਰਾਜਨੀਤਿਕ, ਜੇ ਅਲੱਗ ਅਲੱਗ ਕੁਐਸਚਨ ਪੁੱਛਿਆ ਜਾਵੇ ਇਹਦਾ ਆਰਥਿਕ ਪੱਖ ਦੱਸੋ, ਸਮਾਜਿਕ ਪੱਖ ਦੱਸੋ, ਰਾਜਨੀਤਿਕ ਪੱਖ ਦੱਸੋ, ਸਾਰੇ ਅਲੱਗ ਅਲੱਗ ਆ ਜਾਣਗੇ। ਅਤੇ ਨਿਆਂ ਦੀ ਪਰਿਭਾਸ਼ਾ, ਇਸ ਦੇ ਪਰਿਮਾਪਾਂ ਦੀ ਚਰਚਾ ਕਰੋ। ਅਗਲਾ 4 ਹੈ, ਨਿਆਂ ਦੀ ਕਿਹੜੀਆਂ ਕਿਸਮਾਂ ਨੇ ਅਤੇ ਕਾਨੂੰਨੀ ਨਿਆਂ ਦੀ ਵਿਆਖਿਆ ਕਰੋ, ਅਤੇ ਇਸ ਨੂੰ ਕਿਸ ਤਰ੍ਹਾਂ ਯਕੀਨੀ ਬਣਾਇਆ ਜਾ ਸਕਦਾ। ਅੱਗੇ ਨਿਆਂ ਦੀ ਪਰਿਭਾਸ਼ਾ ਦਿਓ, ਇਸ ਦੇ ਸਮਾਜਿਕ ਅਤੇ ਆਰਥਿਕ, ਸਮਾਜਿਕ ਅਤੇ ਆਰਥਿਕ ਨਿਆਂ ਦੀ ਵਿਸ਼ੇਸ਼ਤਾਵਾਂ ਦੱਸਣੀਆਂ ਨੇ, ਠੀਕ ਹੈ। ਬਾਕੀ ਆਪਾਂ ਨੇ ਕੁਐਸਚਨ ਡਿਸਕਸ ਕਰ ਲਏ, ਤੁਸੀਂ ਦੇਖ ਸਕਦੇ ਹੋ। ਦੈਨ ਨੰਬਰ, ਚੈਪਟਰ ਨੰਬਰ 8, ਲੋਕਤੰਤਰ, ਲੋਕਤੰਤਰ ਦੀ ਪਰਿਭਾਸ਼ਾ ਦਿਓ, ਇਸ ਦੀਆਂ ਮੁੱਖ ਵਿਸ਼ੇਸ਼ਤਾਵਾਂ ਦੀ ਵਿਆਖਿਆ ਕਰੋ। ਲੋਕਤੰਤਰ ਦੀ ਪਰਿਭਾਸ਼ਾ, ਇਸ ਦੇ ਗੁਣ ਅਤੇ ਔਗੁਣਾਂ ਦੀ ਚਰਚਾ ਕਰੋ। ਲੋਕਤੰਤਰ ਸਰਕਾਰ ਦਾ ਉੱਤਮ ਰੂਪ ਹੈ, ਕੀ ਤੁਸੀਂ ਇਸ ਕਥਨ ਨਾਲ ਸਹਿਮਤ ਹੋ, ਤਾਂ ਦਲੀਲਾਂ ਦਿਓ। ਲੋਕਤੰਤਰ ਦੀ ਪਰਿਭਾਸ਼ਾ, ਇਸ ਦੀਆਂ ਕਿਸਮਾਂ। ਅੱਗੇ ਹੈ ਆਪਣਾ, ਇੱਕ ਲੋਕਤੰਤਰ ਦੀ ਸਫਲਤਾ ਲਈ ਜ਼ਰੂਰੀ ਅਵਸਥਾਵਾਂ ਜਾਂ ਸ਼ਰਤਾਂ ਕਿਹੜੀਆਂ ਨੇ, ਠੀਕ ਹੈ। ਇਹ ਤੁਸੀਂ ਦੋਨਾਂ ਸੈਕਸ਼ਨਾਂ 'ਚ ਕਿਉਂਕਿ ਚੈਪਟਰ ਛੱਡ ਸਕਦੇ ਹੋ, ਬਟ ਜਿਹੜਾ ਚੈਪਟਰ ਛੱਡੋਗੇ ਉਹਦੇ ਸ਼ੋਰਟ ਜ਼ਰੂਰ ਕਰਨੇ ਨੇ। ਗੁਣ ਔਗੁਣ ਵਾਲਾ ਆਪਣਾ ਕੁਐਸਚਨ ਹੋ ਹੀ ਗਿਆ, ਵਿਸ਼ੇਸ਼ਤਾਵਾਂ ਵਾਲਾ ਵੀ ਹੋ ਗਿਆ, ਅਤੇ ਇਹ ਜ਼ਰੂਰ ਲੋਕਤੰਤਰ ਸਫਲਤਾ ਜ਼ਰੂਰੀ ਸ਼ਰਤਾਂ ਕਿਹੜੀਆਂ ਕਿਹੜੀਆਂ ਨੇ ਜਾਂ ਅਵਸਥਾਵਾਂ ਕਿਹੜੀਆਂ ਕਿਹੜੀਆਂ ਨੇ, ਕੀ ਤੁਸੀਂ ਲੋਕਤੰਤਰ ਸਫਲਤਾ ਲਈ ਕੀ ਕਦਮ ਚੱਕ ਸਕਦੇ ਹੋ। ਲੋਕਤੰਤਰ ਸਰਕਾਰ ਦਾ ਉੱਤਮ ਰੂਪ ਹੈ, ਕੀ ਤੁਸੀਂ ਇਸ ਕਥਨ ਨਾਲ ਸਹਿਮਤ ਹੋ, ਦਲੀਲਾਂ ਦਿਓ। ਚੈਪਟਰ ਨੰਬਰ 9, ਅੱਗੇ ਲੋਕਤੰਤਰ ਦੇ ਉਧਾਰਵਾਦੀ ਸਿਧਾਂਤਾਂ ਦੀ ਆਲੋਚਨਾਤਮਕ ਵਿਆਖਿਆ ਕਰੋ। ਸੈਕਿੰਡ, ਲੋਕਤੰਤਰ ਦੇ ਮਾਰਕਸਵਾਦੀ ਸਿਧਾਂਤ ਦਾ ਅਰਥ ਅਤੇ ਆਲੋਚਨਾ ਕਰੋ। ਥਰਡ, ਲੋਕਤੰਤਰ ਦੇ ਮਾਰਕਸਵਾਦੀ ਸਿਧਾਂਤ ਦੀ ਆਲੋਚਨਾਤਮਕ ਵਿਆਖਿਆ ਕਰੋ। ਉਧਾਰਵਾਦੀ ਲੋਕਤੰਤਰ ਦੀ ਮਾਰਕਸਵਾਦ ਆਲੋਚਨਾ ਦੀ ਵਿਆਖਿਆ ਕਰੋ। ਲੋਕਤੰਤਰ ਦੀ ਮਾਰਕਸਵਾਦੀ ਧਾਰਨਾ ਕੀ ਹੈ, ਤੁਸੀਂ ਦੇਖ ਸਕਦੇ ਹੋ ਕਿ ਐਵੇਂ ਕੁਐਸਚਨਸ ਆਏ ਹੋਏ ਨੇ ਪ੍ਰੀਵੀਅਸ। ਲੋਕਤੰਤਰ ਦੇ ਉਧਾਰਵਾਦੀ ਸਿਧਾਂਤ ਦੀ ਆਲੋਚਨਾਤਮਕ ਵਿਆਖਿਆ, ਮਾਰਕਸਵਾਦੀ ਸਿਧਾਂਤ ਦਾ ਕੀ ਅਰਥ ਹੈ ਇਹਦੀ ਵਿਆਖਿਆ। ਉਧਾਰਵਾਦੀ ਲੋਕਤੰਤਰ ਸਭ ਤੋਂ ਵਧੀਆ ਕਿਸਮ ਦੀ ਸਰਕਾਰ ਹੈ, ਕੀ ਤੁਸੀਂ ਇਸ ਵਿਚਾਰ ਨਾਲ ਸਹਿਮਤ ਹੋ। ਹਾਂਜੀ, ਇਹ ਸੀ ਇੰਪੋਰਟੈਂਟ ਕੁਐਸਚਨਸ, ਥੈਂਕਸ। ਨੈਕਸਟ ਵੀਡੀਓ 'ਚ ਆਪਾਂ ਸ਼ੋਰਟ ਕੁਐਸਚਨਸ ਲੈ ਕੇ ਆਵਾਂਗੇ, ਥੈਂਕਸ।